ਸਤਿ ਸ਼੍ਰੀ ਅਕਾਲ ਜੀ। ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਮਨਪ੍ਰੀਤ ਕੌਰ ਤੇ ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਕੈਨੇਡਾ ਦੇ ਕਾਨੂੰਨ। ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ, ਜੇ ਤੁਹਾਡੇ ਕੋਲ ਪੈਸੇ ਨੇ ਤਾਂ ਪੈਸੇ ਤੁਹਾਨੂੰ ਇਸ ਮੌਕੇ ਜਿਹੜੀ ਮਾਰਕੀਟ ਚੱਲ ਰਹੀ ਹੈ ਕਿ ਤੁਹਾਨੂੰ ਘਰ ਲੈਣਾ ਚਾਹੀਦਾ ਜਾਂ ਫਿਰ ਉਹ ਪੈਸੇ ਤੁਹਾਨੂੰ ਉਧਾਰ ਦੇਣੇ ਚਾਹੀਦੇ ਨੇ। ਉਹਨਾਂ ਪੈਸਿਆਂ ਦਾ ਕਰਨਾ ਕੀ ਚਾਹੀਦਾ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਇਸ ਸਮੇਂ ਮਾਰਕੀਟ ਹੈ ਜਿਹੜੀ ਡਾਊਨ ਜਾ ਰਹੀ ਹੈ, ਰਿਸੈਸ਼ਨ ਚੱਲ ਰਿਹਾ ਕੈਨੇਡਾ ਦੇ ਵਿੱਚ। ਕਾਫੀ ਲੋਕ ਜਿਹੜੇ ਕਨਫਿਊਜ਼ ਨੇ ਕਿ ਇਸ ਸਮੇਂ ਸਾਡਾ ਘਰ ਲੈਣਾ ਜਾਇਜ਼ ਆ ਜਾਂ ਨਹੀਂ, ਕਿ ਉਹਨਾਂ ਪੈਸਿਆਂ ਨੂੰ ਜਾਂ ਫਿਰ ਅਸੀਂ ਕਿਸੇ ਪਾਸੇ ਇਨਵੈਸਟ ਕਰੀਏ ਕਿ ਸਾਨੂੰ ਪ੍ਰੋਫਿਟ ਹੋ ਸਕੇ। ਤੁਹਾਡਾ ਕੋਈ ਸਵਾਲ ਆ ਕੈਨੇਡਾ ਦੇ ਕਾਨੂੰਨ ਲੈ ਕੇ, ਤੁਸੀਂ ਕੋਈ ਆਪਣੀ ਰਾਏ ਦੇਣਾ ਚਾਹੁੰਦੇ ਹੋ ਜਾਂ ਸਾਡੇ ਤੋਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ, ਤੁਸੀਂ ਸਾਨੂੰ ਅੱਜ ਦੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਕਾਲ ਕਰ ਸਕਦੇ ਹੋ। ਤੇ ਕਾਲ ਕਰਨ ਲਈ ਤੁਸੀਂ ਡਾਇਲ ਕਰਨਾ ਜੀ 6473667777। ਸੋ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਲਈ ਸਾਡੇ ਨਾਲ ਇਸ ਸਮੇਂ ਸਟੂਡੀਓ ਦੇ ਵਿੱਚ ਬਿੰਬ ਲੌਸ ਤੋਂ ਮੌਜੂਦ ਨੇ ਜੀ ਤੇਜਵੀਰ ਬਿੰਬ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਨਪ੍ਰੀਤ ਜੀ ਐਂਡ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਥੈਂਕ ਯੂ ਸੋ ਮਚ ਫॉर ਹੈਵਿੰਗ ਮੀ। ਕੀ ਹਾਲ ਹੈ ਤੇਜਵੀਰ ਜੀ? ਬਸ ਵਧੀਆ ਨੇ, ਤੁਸੀਂ ਸੁਣਾਓ? ਵਧੀਆ ਜੀ। ਕਿ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਲੋਕਾਂ ਕੋਲ ਜੇ ਪੈਸਾ ਹੈ ਉਸ ਸਮੇਂ ਉਹਨਾਂ ਨੂੰ ਇਨਵੈਸਟ ਕਰਨਾ ਚਾਹੀਦਾ ਜਾਂ ਫਿਰ ਉਹਨਾਂ ਨੂੰ ਜਿਹੜਾ ਆਪਣਾ ਘਰ, ਕਿਉਂਕਿ ਕਾਫੀ ਲੋਕਾਂ ਦਾ ਡ੍ਰੀਮ ਹੈ ਕੈਨੇਡਾ ਦੇ ਵਿੱਚ ਜਦੋਂ PR ਹੁੰਦੇ ਨੇ ਜਾਂ ਸਿਟੀਜ਼ਨ ਹੁੰਦੇ ਨੇ ਕਿ ਘਰ ਲਿਆ ਜਾਵੇ। ਸੋ ਇਸ ਸਮੇਂ 'ਚ ਅਗਰ ਅਸੀਂ ਮਾਰਕੀਟ ਦੀ ਗੱਲ ਕਰੀਏ ਤਾਂ ਮਾਰਕੀਟ ਕਾਫੀ ਡਾਊਨ ਚੱਲ ਰਹੀ ਆ। ਸੋ ਅਗਰ ਗੱਲ ਕਰੀਏ ਤਾਂ ਕੈਨੇਡਾ ਦੀ ਕਰੰਟ ਮਾਰਕੀਟ ਦੀ ਸਿਚੁਏਸ਼ਨ ਕੀ ਹੈ ਰੀਅਲ ਏਸਟੇਟ ਦੇ ਅਕੋਰਡਿੰਗ? So in terms of real estate laws, market ਕਾਫੀ ਠੰਡੀ ਪਈ ਹੈ ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ। Buyers ਲਈ, sellers ਲਈ, ਦੋਨਾਂ ਲਈ it's a time of worry and a little bit of skepticism. ਸਾਰੇ ਥੋੜਾ ਚਿੰਤਾ 'ਚ ਨੇ, ਥੋੜਾ they're a little careful ਨੇ, right, ਆਪਣੇ ਪੈਸੇ ਨਾਲ, ਆਪਣੇ decisions ਨਾਲ ਇਸ ਵਕਤ। So buyers, ਉਹਨਾਂ ਲਈ ਤਾਂ interest rate high ਹੈ, so it's ਸਮਾਂ ਥੋੜਾ ਮਹਿੰਗਾ ਹੈ ਉਹਨਾਂ ਲਈ ਘਰ ਲੈਣ ਲਈ। ਜਿਹੜੇ sellers ਆ, ਇੰਟਰਸਟ ਰੇਟ ਹਾਈ ਹੋਣ ਦੇ ਕਾਰਨ ਉਹ ਬੇਸਿਕਲੀ ਮਾਰਕੀਟ 'ਚ ਆਉਣਾ ਨਹੀਂ ਚਾਹੁੰਦੇ। ਜੇ ਉਹ ਘਰ ਵੇਚ ਕੇ ਹੋਰ ਘਰ ਲੈਂਦੇ ਆ, they don't want to do it right now, ਇਸ ਵਕਤ ਕਰਨਾ ਉਹ ਚਾਹੁੰਦੇ ਨਹੀਂ, ਕਿਉਂਕਿ ਇਸ ਵਕਤ let's say ਉਹਨਾਂ ਕੋਲ ਵਧੀਆ ਇੰਟਰਸਟ ਰੇਟ ਤੇ ਕਰੰਟ ਉਹਨਾਂ ਦੀ ਮੋਰਗੇਜ ਹੈਗੀ ਆ। ਜੇ ਉਹ ਘਰ ਵੇਚ ਕੇ ਨਵਾਂ ਲੈਂਦੇ ਆ, let's say ਥੋੜਾ ਮਹਿੰਗਾ ਲੈਂਦੇ ਆ ਜਾਂ ਸੇਮ ਪ੍ਰਾਈਸ ਲੈਂਦੇ ਆ, ਤੇ ਇੰਟਰਸਟ ਰੇਟ they're going to get now ਜਿਹੜੀ ਉਹਨਾਂ ਨੂੰ ਹੁਣ ਮਿਲੂਗੀ ਬੈਂਕ ਤੋਂ, ਉਹ ਥੋੜੀ ਹਾਈ ਹੋਊਗੀ। ਤੇ ਹੁਣ ਸਾਰਿਆਂ ਨੂੰ ਇਹ ਉਮੀਦ ਆ ਕਿ ਬੈਂਕ ਆਫ ਕੈਨੇਡਾ ਨੇ ਆਉਂਦੇ ਸਾਲ 'ਚ ਇੰਟਰਸਟ ਰੇਟਸ ਘਟਾ ਦੇਣੇ ਆ, ਕਿਉਂਕਿ ਹੁਣ ਆਪਾਂ ਦੇਖ ਚੁੱਕੇ ਹਾਂ 2 straight quarters of no growth, so technically ਉਹ recession ਹੁੰਦੀ ਆ। so ਇਸ ਵਕਤ ਬੈਂਕ ਆਫ ਕੈਨੇਡਾ ਜਾਂ ਕਿਸੇ ਵੀ ਸੈਂਟਰਲ ਬੈਂਕ ਕੋਲ ਜਨਰਲੀ ਉਹਨਾਂ ਕੋਲ ਲੀਵਰ ਜਿਹੜਾ ਹੁੰਦਾ ਉਹ ਇੱਕ ਪਾਸੇ ਨੂੰ ਹੀ ਪੁੱਲ ਕਰਦੇ ਇਸ ਵਕਤ to reduce interest rates, ਤਾਂ ਕਿ ਇਕੋਨਮੀ 'ਚ more spending, more growth ਆਵੇ, more consumption ਆਵੇ। so buyers and sellers ਵੱਲੋਂ ਥੋੜਾ ਮਾਮਲਾ ਠੰਡਾ ਆ, but for our lenders, ਜਿਹੜੇ private lenders ਆ, of course ਉਹ ਮੌਕੇ ਦਾ ਫਾਇਦਾ ਚੱਕ ਰਹੇ ਨੇ। and ਲੋਕਾਂ ਨੂੰ interest rates high ਹੋਣ ਕਰਕੇ they need to consolidate their debt ਜਾਂ refinance ਕਰਨ ਦੀ ਕੋਸ਼ਿਸ਼ ਕਰ ਰਹੇ ਆ। so private lenders market 'ਚ ਆ ਰਹੇ ਆ to give loans, obviously ਘਰਾਂ ਨੂੰ security ਬਣਾ ਕੇ, and they're making a handsome lucrative profit, but ਅਸੀਂ ਹਰ ਕਲਾਇੰਟ ਨੂੰ we make them very aware ਕਿ ਜਿਹੜੀ ਘਰਾਂ ਦੀ situation ਆ because of the reducing ਜਿਹੜੀ ਉਹਨਾਂ ਦੀ values ਆ, ਉਹਦੇ ਨਾਲ ਸਾਨੂੰ ਬਹੁਤ ਕੇਅਰਫੁਲ ਰਹਿਣਾ ਪੈਂਦਾ ਕਿ ਅਸੀਂ ਐਕੁਇਟੀ ਨੂੰ ਉਹਨੂੰ ਪੂਰਾ ਪ੍ਰੋਪਰਲੀ ਐਸਟੀਮੇਟ ਕਰਕੇ ਉਹਦੀ ਅਪਰੇਜ਼ਲ ਕਰਕੇ ਤਾਂ ਡਿਸੀਜਨ ਲੈ ਰਹੇ ਹਾਂ, ਕਿਉਂਕਿ ਯੂ ਡੋਂਟ ਵਾਂਟ ਟੂ ਬੀ ਇਨ ਅ ਸਿਚੁਏਸ਼ਨ ਕਿ ਤੁਹਾਡੀ ਮੋਰਗੇਜ ਘਰ ਦੀ ਵੈਲਿਊ ਨਾਲੋਂ ਵੱਧ ਹੋਵੇ, ਰਾਈਟ। ਦੈਟਸ ਵੈਰੀ ਪ੍ਰੋਬਲਮੈਟਿਕ, ਕਿਉਂਕਿ ਕੱਲ੍ਹ ਨੂੰ ਜੇ ਇੱਦਾਂ ਦੀ ਸਿਚੁਏਸ਼ਨ ਆ ਜਾਵੇ ਕਿ ਬੋਰੋਵਰ ਤੁਹਾਨੂੰ ਪੈਸੇ ਨਹੀਂ ਦੇ ਰਿਹਾ, ਦੈਨ ਤੁਹਾਨੂੰ ਜੇ ਸਿਕਿਉਰਿਟੀ ਤੇ ਕਬਜ਼ਾ ਕਰਨਾ ਆ, ਤੁਸੀਂ ਯੂ ਹੈਵ ਟੂ ਟੇਕ ਕੰਟਰੋਲ ਆਫ ਦ ਸਿਕਿਉਰਿਟੀ, ਉਹਦੀ ਵੈਲਿਊ ਮੀਟ ਨਹੀਂ ਕਰ ਪਾਊਗੀ, ਰਾਈਟ, ਤੁਹਾਡਾ ਜਿਹੜਾ ਕਾਰਜ ਆ, ਰਾਈਟ। ਸੋ that's one thing we're very careful about. ਤੇ ਅਗਰ ਨੈਕਸਟ ਗੱਲ ਕਰੀਏ ਫਸਟ ਟਾਈਮ ਹੋਮ ਬਾਇਰਸ ਦੀ, ਤਾਂ ਜਿਵੇਂ ਕਿ ਅਸੀਂ ਦੇਖ ਰਹੇ ਹਾਂ ਕਿ ਰਿਸੈਸ਼ਨ ਚੱਲ ਰਿਹਾ ਇਸ ਸਮੇਂ, ਰਿਸੈਸ਼ਨ ਦੀ ਕਾਫੀ ਜ਼ਿਆਦਾ ਮਾਰ ਹੈ, ਮਹਿੰਗਾਈ ਇੰਨੀ ਜ਼ਿਆਦਾ ਹੋ ਚੁੱਕੀ ਹੈ ਕੈਨੇਡਾ ਦੇ ਵਿੱਚ ਕਿ ਉਹ ਜਿਹੜੇ ਫਸਟ ਟਾਈਮ ਹੋਮ ਬਾਇਰਸ ਨੇ ਉਹਦੇ ਲਈ ਕੀ ਚੈਲੰਜਸ ਹੋਣਗੇ ਇਸ ਸਮੇਂ? well ਉਹਨਾਂ ਲਈ ਮਹਿੰਗਾਈ ਦਾ ਬਹੁਤ ਵੱਡੀ ਪ੍ਰੋਬਲਮ ਆ, ਐਂਡ ਉਹਨਾਂ ਨੇ ਵੀ ਇਸ ਵਕਤ ਬਿਫੋਰ ਦੀ ਇੰਟਰਸਟ ਰੇਟਸ ਦਾ ਕੋਈ ਅਨਾਊਂਸਮੈਂਟ ਹੋਈ ਸੀਗੀ ਕਿ ਉਹਨਾਂ ਦਾ ਸਟੇਬਲ ਰੱਖਣੀਆਂ ਜਾਂ ਘਟਾਉਣੀਆਂ ਵਧਾਉਣੀਆਂ, ਉਹ ਤੋਂ ਪਹਿਲਾਂ ਅਸੀਂ ਦੇਖ ਰਹੇ ਸੀਗੇ ਕਿ ਮੋਸਟ ਆਫ ਆਰ ਫਸਟ ਟਾਈਮ ਹੋਮ ਬਾਇਰਸ ਉਹ 6 months up to 6 months ਦੀ ਆਪਣੀ ਇਨਕਮ ਸੇਵ ਕਰ ਰਹੇ ਸੀਗੇ to have insulation, ਤਾਂ ਕਿ ਕੱਲ੍ਹ ਨੂੰ ਉਹ ਮਾਰਕੀਟ 'ਚ ਆਉਣ ਅਤੇ ਉਹਨਾਂ ਨਾਲ ਇਹ ਨਾ ਹੋਵੇ ਕਿ ਘਰ ਤੇ ਉਹਨਾਂ ਨੇ ਆਫਰ ਤਾਂ ਦੇ ਦਿੱਤੀ ਪਰ they couldn't
keep up with ਬਾਕੀ ਦੇ ਜਿਹੜੇ costs ਸੀਗੇ, right? So ਲੋਕੀ ਦੇਖ ਰਹੇ ਆ, ਲੋਕੀ ਆਪਣੇ basically they're saving up more income than they ਪਹਿਲਾਂ ਉਹਨਾਂ ਨੂੰ ਸੇਵ ਕਰਨੀ ਪੈਂਦੀ ਹੁੰਦੀ ਸੀਗੀ, right? So it's a big difference, but ਉਹਨਾਂ ਦੀ ਵੀ ਇਹੀ ਹੋਪ ਆ ਕਿ ਹੁਣ ਜਦੋਂ ਇੰਟਰਸਟ ਰੇਟਸ ਘਟਣਗੇ ਤੇ ਉਹ ਮਾਰਕੀਟ 'ਚ ਆਉਣਗੇ, but ਪ੍ਰੋਬਲਮ ਇਹੀ ਆ ਕਿ ਰਿਸੈਸ਼ਨ ਦੇ ਵੇਲੇ we see that employment ਦੇ ਨੰਬਰ ਥੱਲੇ ਆ ਜਾਂਦੇ ਆ, ਸੋ ਉਹਦੇ ਨਾਲ ਕੀ ਹੁੰਦਾ ਆ ਕਿ ਕਈ ਵਾਰੀ ਲੋਕਾਂ ਦੀ ਉੱਦਾਂ ਜਨਰਲੀ ਇਨਕਮ ਘੱਟ ਜਾਂਦੀ ਆ, ਸੋ ਤੁਸੀਂ ਮਾਰਕੀਟ 'ਚ ਹੁਣ ਤੁਸੀਂ ਆ ਵੀ ਸਕਦੇ ਹੋ, ਇੰਟਰਸਟ ਰੇਟਸ ਘੱਟ ਵੀ ਗਏ ਆ, ਬਟ ਲੈਟਸ ਸੇ ਤੁਹਾਡੀ ਇਨਕਮ ਉੱਥੇ ਨਹੀਂ ਹੈਗੀ, ਫਿਰ ਉਹ ਵੀ ਥੋੜਾ ਪ੍ਰੋਬਲਮੈਟਿਕ ਆ, but for first-time home buyers, this problem it ਕਾਫੀ ਚਿਰ ਰਹੂਗੀ in our country. ਅਗਰ ਅਸੀਂ ਦੇਖੀਏ ਕਿ ਫਸਟ ਟਾਈਮ ਬਾਇਰਸ ਦੀ ਤੁਸੀਂ ਗੱਲ ਕੀਤੀ ਕਿ ਫਸਟ ਟਾਈਮ ਬਾਇਰਸ ਲਈ ਇਸ ਸਮੇਂ ਮਾਰਕੀਟ ਕਾਫੀ ਚੈਲੰਜਸ ਹੈ ਕਿਉਂਕਿ ਇੰਟਰਸਟ ਰੇਟ ਬਹੁਤ ਜ਼ਿਆਦਾ ਹਾਈ ਹੈ, ਉਸੇ ਪਾਸੇ ਜਿਹੜਾ ਬਾਇਰ ਹੈ ਉਹ ਘਰ ਲੈਣ ਤੋਂ ਕਤਰਾ ਰਿਹਾ, ਡਰ ਰਿਹਾ ਕਿ ਕਿਉਂਕਿ ਮੌਰਗੇਜ ਦੇ ਰੇਟ ਇੰਨੇ ਜ਼ਿਆਦਾ ਹਾਈ ਇਸ ਸਮੇਂ ਚੱਲ ਰਹੇ ਨੇ, ਬਟ ਬਾਇਰ ਅਗਰ ਸੈਲਰ ਦੀ ਗੱਲ ਕਰ ਲਈਏ, ਸੈਲਰ ਵੀ ਇਸ ਸਮੇਂ ਕਿਤੇ ਨਾ ਕਿਤੇ ਡਰ ਰਿਹਾ ਕਿ ਘਰ ਦੇ ਵਿੱਚ ਅਗਰ ਅਸੀਂ ਸੇਲ ਕਰਦੇ ਹਾਂ ਤਾਂ ਲਾਸ ਹੋ ਗਿਆ, ਸੋ ਮਾਰਕੀਟ ਦੀ ਸਿਚੁਏਸ਼ਨ ਨੂੰ ਦੇਖਿਆ ਜਾਵੇ ਨਾ ਤਾਂ ਇਸ ਸਮੇਂ ਬਾਇਰ ਮਾਰਕੀਟ ਹੈ ਨਾ ਤਾਂ ਸੈਲਰ ਮਾਰਕੀਟ ਹੈ, ਸੋ ਸਿਚੁਏਸ਼ਨ ਹੈ ਕੀ ਐਗਜ਼ੈਕਟ? Well, you're very right. ਤੁਸੀਂ ਸਹੀ ਗੱਲ ਕੀਤੀ ਆ, ਅਸੀਂ in terms of our office, ਸਾਡੇ volume 'ਚ we're seeing most of it is in refinances, the private lending. ਤੇ buyers ਤੇ sellers ਥੋੜਾ ਠਹਿਰ ਗਏ ਆ, ਥੋੜਾ ਰੁਕ ਗਏ ਆ, most closings ਉਹੀ ਆ ਜਿਹੜੀਆਂ builder closings ਆ, ਜਿਹੜੀਆਂ ਲੋਕਾਂ ਨੇ 3-4 ਸਾਲ ਪਹਿਲਾਂ ਬੁੱਕ ਕੀਤੀਆਂ, ਉਹਨਾਂ ਦੇ agreement sign ਕੀਤੇ, ਹੁਣ close ਹੋ ਰਹੀਆਂ, and ਉਹ 'ਚ ਵੀ we're seeing major shortfall ਕਈ ਵਾਰੀ ਲੋਕਾਂ ਦੀ, again ਉਹ situations 'ਚ ਲੋਕਾਂ ਨੂੰ they have to resort to alternative means of financing and things like that, but again ਇਹ ਸਮਾਂ ਬਹੁਤ ਲੋਕਾਂ ਲਈ it's been very difficult, very challenging. ਬਟ ਅਗਰ ਕੋਈ ਸੈਲਰ ਹੈ ਜਿਹੜਾ ਇਸ ਸਮੇਂ ਆਪਣਾ ਘਰ ਨਹੀਂ ਅਫੋਰਡ ਕਰ ਪਾ ਰਿਹਾ, ਦੈਨ ਹੀ ਵਾਂਟ ਟੂ ਸੈਲ ਹਿਸ ਹਾਊਸ, ਦੈਨ ਉਹਦੇ ਲਈ ਕੀ ਚੈਲੰਜਸ ਹੋਣਗੇ ਇਸ ਸਮੇਂ? Well, ਉਹਨਾਂ ਲਈ challenges it's really the fact that ਉਹਨਾਂ ਦੀ mortgage ਕਿੰਨੀ ਆ, right? Now many ਬਹੁਤ ਲੋਕਾਂ ਨੇ ਸਾਡੀ community 'ਚ ਇੱਕ mortgage ਨਹੀਂ, 2 mortgages ਚੜਾਈਆਂ ਘਰ ਤੇ, so they're worried ਕਿ ਜਿਹੜੀ and I tell people all the time ਕਿਉਂਕਿ ਬਹੁਤ ਲੋਕੀ ਘਰ ਨੂੰ ਬਚਾਉਣ ਦੇ ਮਾਰੇ ਆਪਣਾ ਬਹੁਤ ਕੁਝ ਗਵਾ ਜਾਂਦੇ ਆ, they look at the house but ਉਹ ਆਪਣੀ ਘਰ ਦੇ ਵਿੱਚ equity ਨੂੰ ਨਹੀਂ ਦੇਖਦੇ, right? Now ਹੁਣ ਘਰ ਨੂੰ ਬਚਾਉਂਦੇ they add on other mortgages, ਉਹ ਸਾਰੀ mortgages they eat away at the equity ਨੂੰ ਖਾ ਜਾਂਦੀ ਆ, and then ਬਾਅਦ 'ਚ ਤੁਹਾਡੇ ਕੋਲ ਬਚਦਾ ਕੁਛ ਨਹੀਂ, and then end 'ਚ ਜੇ ਕਿਸੇ ਲੈਂਡਰ ਨੇ ਤੁਹਾਡਾ ਘਰ ਲੈ ਕੇ ਜਾਣਾ ਆ, ਤੁਸੀਂ ਪਹਿਲਾਂ ਹੀ ਵੇਚ ਦਿੰਦੇ, right? ਘਰ 'ਚ ਕੁਛ ਲੈ ਤਾਂ ਜਾਂਦੇ, right? That's the main thing, and for many people in our community ਇਹ ਸੱਚ ਜਿਹੜਾ ਆ ਇਹ ਬਹੁਤ ਕੜਵਾ ਆ, like ਆਪਣਾ ਘਰ ਗਵਾਉਣਾ, it's a big deal in our community, so but they need to look at it because without selling your house at the right time, then the problem is ਕਿ ਤੁਸੀਂ ਬਾਅਦ 'ਚ ਤੁਸੀਂ equity ਸਾਰੀ ਗਵਾ ਜਾਣੀ, so main ਮੇਰਾ ਇਹੀ ਆ, most sellers, my main advice is to sell at the right time, right? ਤੁਸੀਂ make sure that you're selling at a time ਜਦ ਤੁਹਾਡੇ ਕੋਲ ਥੋੜੀ equity ਬਚਦੀ ਆ, ਜੇ ਨਹੀਂ ਬਚਦੀ then it's a very problematic situation. Then you should be holding on to your property. I would argue that ਕਿਉਂਕਿ ਹੁਣ ਜਦੋਂ ਉਮੀਦ ਆ ਕਿ interest rate ਘਟਣਗੇ, then do your best to hold on to the property at that point, ਕਿਉਂਕਿ again ਜਦੋਂ interest rate ਘਟਣਗੇ ਤੁਹਾਡੀ property ਦੀ value ਵਧੂਗੀ, and then maybe you'll be able to satisfy ਜਿੰਨੀ ਵੀ liability ਆ। ਬਟ ਲਾਈਕ ਤੁਸੀਂ ਗੱਲ ਕੀਤੀ ਹੈ ਕਿ ਇਨ ਫਿਊਚਰ ਆ ਜਿਹੜੇ ਇੰਟਰਸਟ ਰੇਟ ਘਟ ਸਕਦੇ ਆ, ਕਿੰਨਾ ਕੁ ਟਾਈਮ ਲੱਗੇਗਾ? ਕਿਉਂਕਿ ਅਗਰ ਇੰਟਰਸਟ ਰੇਟ ਘਟਦੇ ਆ ਫਿਰ ਤੋਂ ਜਿਹੜੀ ਮਾਰਕੀਟ ਆ ਉਹ ਇਹ ਮੰਨੀ ਜਾਏਗੀ ਕਿ ਸੇਲਰ ਮਾਰਕੀਟ ਬਣ ਜਾਏਗੀ, ਦੈਨ ਬਾਇਰਸ ਕਿੱਥੇ ਜਾਣਗੇ ਫਿਰ? Well, buyers they're not going anywhere ਕਿਉਂਕਿ buyers ਤਾਂ ਅਸੀਂ ਹਰ ਰੋਜ਼ ਇੰਪੋਰਟ ਕਰ ਰਹੇ ਹਾਂ, right? And ਘਰ ਅਸੀਂ ਹਰ ਰੋਜ਼ ਉਹਨੇ ਬਣਾ ਨਹੀਂ ਰਹੇ, right? So the demand it's going to stay there ਆਉਣ ਵਾਲੇ 10-20 ਸਾਲਾਂ ਲਈ, it's going unless we really get our act together, then maybe 10-20 ਸਾਲਾਂ 'ਚ ਆਪਾਂ ਇਹ problem solve ਕਰ ਲਾਂਗੇ, ਨਹੀਂ ਤਾਂ it's a really big problem. ਅਸੀਂ we're far behind in the amount of homes compared to ਜਿੰਨੇ ਲੋਕ ਆਪਾਂ ਹਰ ਸਾਲ ਬੁਲਾ ਰਹੇ ਹਾਂ ਇਸ ਦੇਸ਼ 'ਚ, right? ਤੇ ਇਸ ਵਿੱਚ ਉਹੀ ਗੱਲ ਮੁੜ ਕੇ ਉੱਥੇ ਆਉਂਦੀ ਹੈ ਕਿ ਅਗਰ ਅਸੀਂ ਬਾਇਰਸ ਦੀ ਜਿਹੜੀ ਗੱਲ ਕਰ ਰਹੇ ਹਾਂ ਕਿ ਬਾਇਰਸ ਲਈ ਇਸ ਸਮੇਂ ਮਾਰਕੀਟ ਨਹੀਂ ਹੈ, ਸੇਲਰ ਦੀ ਮਾਰਕੀਟ ਨਹੀਂ ਹੈ, ਬਟ ਸਾਡੇ ਕੋਲ ਪੈਸਾ ਹੈ, ਦੈਨ
ਐਗਜ਼ੈਕਟ ਉਹ ਕੀ ਕਰ ਸਕਦੇ ਨੇ ਕਿ ਘਰ ਲੈਣਾ ਉਹਨਾਂ ਲਈ ਸਹੀ ਹੈ ਜਾਂ ਫਿਰ ਪੈਸਾ ਕਿਤੇ ਹੋਰ ਜਗ੍ਹਾ ਤੇ ਇਨਵੈਸਟ ਕੀਤਾ ਜਾਵੇ, ਕਿਉਂਕਿ ਰਿਸੈਸ਼ਨ ਦਾ ਇਸ ਸਮੇਂ ਦੌਰ ਚੱਲ ਰਿਹਾ। ਰਿਸੈਸ਼ਨ ਦੇ ਵਿੱਚ ਹੈ ਜਿਹੜੀ ਇਸ ਸਮੇਂ ਹਰ ਕੋਈ ਬੰਦਾ ਡਰ ਰਿਹਾ ਕਿ ਪਤਾ ਨਹੀਂ ਕਿੰਨਾ ਕੁ ਉਹਨਾਂ ਨੂੰ ਲਾਸ ਹੋਏਗਾ, ਕਿਸ ਵੇਸ ਤੇ ਹੋ ਜਾਣਗੇ। ਸੋ ਉਹਨਾਂ ਲਈ ਬੈਸਟ ਆਪਸ਼ਨ ਕੀ ਬਚਦੀ ਹੈ? Well, there's many options, right? ਜੇ ਉਹਨਾਂ ਨੇ real estate investment ਕਰਨੀ ਆ, right? There's obviously ਲੋਕੀ ਘਰ ਲੈਂਦੇ ਆ and ਘਰ ਨੂੰ ਰੈਂਟ ਤੇ ਚੜਾਉਂਦੇ ਆ and ਰੈਂਟ ਤੇ ਪੈਸੇ ਲੈਂਦੇ ਆ, or ਤੁਸੀਂ ਮੋਰਗੇਜ ਵੀ ਦੇ ਸਕਦੇ ਹੋ, ਰਾਈਟ? ਸੋ ਆਪਾਂ ਸਿਰਫ ਰੀਅਲ ਏਸਟੇਟ ਇਨਵੈਸਟਮੈਂਟ ਦੀ ਗੱਲ ਕਰ ਰਹੇ ਹਾਂ, ਜਾਂ ਆਬਵੀਅਸਲੀ ਹੋਰ ਕਈ ਇਨਵੈਸਟਮੈਂਟਸ ਹੈ, ਤੁਸੀਂ ਸਿਕਿਉਰਿਟੀਜ਼ ਕਈ ਆਪਸ਼ਨਸ 'ਚ ਸਟਾਕ ਮਾਰਕੀਟ 'ਚ ਜਾ ਸਕਦੇ ਹੋ, ਬਟ ਫॉर ਨਾਓ ਜਸਟ ਇਨ ਰੀਅਲ ਏਸਟੇਟ ਮਾਰਕੀਟ ਤੁਸੀਂ ਮੋਰਗੇਜ ਦੇ ਸਕਦੇ ਹੋ, ਰਾਈਟ? ਨਾਓ ਕਈ ਲਾਇਰਸ ਤੁਹਾਨੂੰ ਕਹਿਣਗੇ ਐਂਡ ਮੈਂ ਵੀ ਇਹੀ ਕਹੂੰਗਾ ਕਿ ਇਨ ਜਨਰਲ ਦੈਟ ਇਜ਼ ਅ ਸੇਫਰ ਆਪਸ਼ਨ ਰਾਈਟ ਨਾਓ ਓਨਟਾਰੀਓ ਦੇ ਵਿੱਚ ਦੈਨ ਘਰ ਖਰੀਦਣਾ ਤੇ ਉਹਨੂੰ ਰੈਂਟ ਤੇ ਚੜਾਉਣਾ। ਕਿਉਂਕਿ ਘਰ ਖਰੀਦ ਕੇ ਉਹਨੂੰ ਰੈਂਟ ਤੇ ਚੜਾਉਣਾ ਉਹਦੇ 'ਚ ਤੁਹਾਡੀ ਰਿਸਕ ਜਿਹੜੀ ਆ ਇਸ ਵਕਤ ਓਨਟਾਰੀਓ 'ਚ ਇਟਸ ਮਚ ਹਾਇਰ ਦੈਨ ਜੋ ਉਹ ਰਿਸਕ ਜੋ ਇੱਕ ਲੈਂਡਰ ਜਾਂ ਇੱਕ ਬੈਂਕ ਅਸਿਊਮ ਕਰਦਾ ਆ ਜਦ ਇੱਕ ਮੋਰਗੇਜ 'ਚ ਦਿੰਦੇ ਆ ਉਹ। ਸੋ ਆਈ'll explain the difference। ਇੱਥੇ ਜਦੋਂ ਤੁਸੀਂ ਘਰ ਲਿੱਤਾ ਰਾਈਟ ਤੇ ਉਹਨੂੰ ਰੈਂਟ ਤੇ ਚੜਾਇਆ, ਲੈਟਸ ਸੇ ਕਿਸੇ ਨੇ ਤੁਹਾਡਾ ਰੈਂਟ ਨਹੀਂ ਦਿੱਤਾ ਜਾਂ ਘਰ 'ਚ ਡੈਮੇਜ ਕੀਤੀ, ਉਹ ਪ੍ਰੋਸੈਸ ਨੂੰ ਤੁਸੀਂ LTV 'ਚ ਜਾਣਾ ਪੈਣਾ ਤੁਹਾਨੂੰ, ਤੇ ਇਸ ਵਕਤ ਉੱਥੇ ਇੰਨੇ ਡਿਲੇ ਆ, ਸਾਲ ਭਰ ਦਾ ਡਿਲੇ ਆ। ਕਿਸੇ ਨੇ ਤੁਹਾਡਾ ਰੈਂਟ ਮਾਰ ਲਿਆ, ਰਾਈਟ? ਬਰੈਂਪਟਨ ਦਾ ਘਰ ਆ, ਲੈਸੇ ਤੁਹਾਡਾ 3,000-4,000 ਰੈਂਟ ਆ, you're out $30,000-40,000 in the year, right? So ਉਹ ਪੈਸੇ ਤੁਹਾਨੂੰ ਹੁਣ ਮਿਲਣੇ ਨਹੀਂ ਰੀਅਲੀ, ਕਿਉਂਕਿ ਹੁਣ ਜਦੋਂ ਤੁਸੀਂ ਉਹ ਬੰਦੇ ਨੂੰ ਇਵਿਕਟ ਕਰ ਹੀ ਦਿੱਤਾ, ਉਹ ਤੋਂ ਬਾਅਦ ਤੁਸੀਂ ਉਸ ਬੰਦੇ ਤੇ ਜਿਹੜਾ ਤੁਹਾਡੀ ਜੱਜਮੈਂਟ ਸੀਗੀ ਉਹਨੂੰ ਇਨਫੋਰਸ ਕਰਨਾ ਪੈਣਾ ਤੁਹਾਨੂੰ ਰੀਅਲੀ। ਇਹਦੇ ਪਿੱਛੇ ਤੁਹਾਡੇ ਕੋਲ ਕੋਈ ਸਿਕਿਉਰਿਟੀ ਨਹੀਂ ਹੈਗੀ, ਰਾਈਟ? ਸੋ ਤੁਹਾਨੂੰ ਬੰਦੇ ਨੂੰ ਲੱਭਣਾ ਪੈਣਾ, ਐਗਜ਼ਾਮੀਨੇਸ਼ਨ ਹੀਅਰਿੰਗ ਬਹੁਤ ਮੱਥਾ ਮਾਰੀ ਆ। ਨਾਓ ਲੈਟਸ ਗੋ ਟੂ ਦੀ ਅਦਰ ਸਾਈਡ, ਜਿੱਥੇ ਤੁਸੀਂ ਪ੍ਰਾਈਵੇਟ ਲੈਂਡਿੰਗ ਕਰ ਰਹੇ ਹੋ, ਕਿਸੇ ਨੂੰ ਮੋਰਗੇਜ ਦੇ ਰਹੇ ਹੋ। ਇੱਥੇ ਜੇ ਕਿਸੇ ਨੇ ਤੁਹਾਨੂੰ ਤੁਹਾਡੀ ਮੰਥਲੀ ਮੋਰਗੇਜ ਦੀ ਪੇਮੈਂਟ ਤੁਹਾਨੂੰ ਨਹੀਂ ਦਿੱਤੀ ਐਂਡ ਉਹ ਡਿਫਾਲਟ 'ਚ ਨੇ, ਅਗੇਨ ਤੁਸੀਂ ਡਿਫਾਲਟ ਦਾ ਪ੍ਰੋਸੀਜਰ ਸ਼ੁਰੂ ਕਰੋ। ਉਹ ਕੋਰਟ ਦਾ ਪ੍ਰੋਸੀਜਰ ਹੈ, LTB ਦਾ ਨਹੀਂ ਆ। ਸੋ ਉਹ 'ਚ ਉਹ ਡਿਲੇ ਨਹੀਂ ਹੈਗੀ। ਐਨੀਵੇਜ਼ ਉਹ ਪ੍ਰੋਸੀਜਰ ਤੁਸੀਂ ਸ਼ੁਰੂ ਕਰੋ ਤੇ ਤੁਸੀਂ ਉਹ ਘਰ ਤੁਸੀਂ ਸੀਜ਼ ਕਰ ਸਕਦੇ ਹੋ, ਰਾਈਟ? ਉਹਨੂੰ ਵੇਚ ਸਕਦੇ ਹੋ ਐਂਡ ਉਹ 'ਚ ਤੁਸੀਂ ਬੰਦੇ ਨੂੰ ਸੂ ਕਰਨ ਵੇਲੇ ਯੂ ਹੈਵ ਦ ਸਿਕਿਉਰਿਟੀ ਆਫ ਦ ਹਾਊਸ, ਰਾਈਟ? ਸੋ ਉਹ ਉਸ ਬੰਦੇ ਨੂੰ ਵੀ ਪਤਾ ਹੁੰਦਾ, ਉਸ ਸ਼ਖਸ ਨੂੰ, ਉਸ ਡਿਫੈਂਡੈਂਟ ਨੂੰ, ਉਸ ਬੋਰੋਵਰ ਨੂੰ। ਸੋ ਉਹ ਸਿਕਿਉਰਿਟੀ ਹੋਣੀ ਬਹੁਤ ਵੱਡੀ ਚੀਜ਼ ਆ। ਐਂਡ ਆਈ ਵੁੱਡ ਆਰਗਿਊ ਬਿਕਾਜ਼ ਆਫ ਦੈਟ this ਜਿਹੜੀ lending it's a much safer option and obviously local lending can do it with couple $1,000, $50,000, $1,00,000, $2 ਲੱਖ, $3 ਲੱਖ, and ਘਰ ਇਸ ਵਕਤ ਤੁਹਾਨੂੰ ਪਤਾ ਹੀ ਹੈ ਕਿੰਨੇ ਮਹਿੰਗੇ ਆ। ਸੋ it's much ਇਸ ਵਕਤ ਹਾਲਾਤ ਇੱਦਾਂ ਦੇ ਪੈਦਾ ਹੋਏ ਆ because of our laws, ਇੱਥੇ ਦਾ ਕਾਨੂੰਨ, ਇੱਥੇ ਦੇ ਜਿਹੜੇ ਟ੍ਰਾਈਬਿਊਨਲਸ ਆ ਉਹਨਾਂ ਕਰਕੇ ਕਿ option B, lending and private mortgages is much safer right now. ਅਗਰ ਇਸ ਸਮੇਂ ਕੋਈ ਬਾਇਰ ਸੇ ਜਿਹੜਾ ਹੋਮ ਪਰਚੇਸ ਕਰਨਾ ਚਾਹੁੰਦਾ, ਬਾਈ ਕਰਨਾ ਚਾਹੁੰਦਾ ਹੋਮ ਨੂੰ, ਤਾਂ ਕੈਨੇਡਾ ਦੇ ਲਾਅ ਕਿਸ ਤਰ੍ਹਾਂ ਉਹਨੂੰ ਹੈਲਪ ਕਰ ਰਿਹਾ? Well, in many ways, ਇੱਕ ਤਾਂ ਜਿਹੜੇ ਸਾਡੇ OREA forms ਆ, ਅਸੀਂ ਕਈ ਵਾਰੀ ਸ਼ੋਅ ਤੇ ਜ਼ਿਕਰ ਕੀਤਾ ਆ ਕਿ always make your purchase in an OREA form. ਅਸੀਂ ਕਈ ਵਾਰ ਦੇਖਦੇ ਹਾਂ ਸਾਡੇ ਸੈਲਰਸ ਹੁੰਦੇ ਆ, ਉਹਨਾਂ ਨੇ ਕਈ ਵਾਰ ਉਹ ਐਕਸਪੀਰੀਅੰਸ ਸੈਲਰਸ ਵੀ ਹੁੰਦੇ ਆ, ਉਹਨਾਂ ਨੂੰ ਅਪਰੋਚ ਕੀਤਾ ਜਾਂਦਾ ਆ with other documents, right? other ਆਪਣੇ ਆਪ ਬਣਾਏ ਹੋਏ agreement of purchase and sale. Now ਜਦੋਂ ਇਹ ਆਪ ਬਣਾਏ custom made agreement of purchase and sale ਬਿਲਡਰ ਤੋਂ ਆਉਂਦੇ ਆ ਤਾਂ ਠੀਕ ਆ, ਬਟ ਜਦੋਂ ਪ੍ਰਾਈਵੇਟ ਟ੍ਰਾਂਜੈਕਸ਼ਨ 'ਚ ਇੱਦਾਂ ਦੇ ਆਉਂਦੇ ਆ ਦੈਨ they're very problematic, ਕਿਉਂਕਿ ਉਹਨਾਂ 'ਚ ਉਹ ਪ੍ਰੋਟੈਕਸ਼ਨ ਨਹੀਂ ਹੁੰਦੀ ਜਿਹੜੀ ਸਰਕਾਰ ਦੇ ਵੱਲੋਂ ਜਿਹੜੀ OREA ਫੋਰਮ ਬਣਿਆ ਹੋਇਆ ਉਹਦੇ 'ਚ ਐਗਰੀਮੈਂਟ ਪਰਚੇਸ ਸੇਲ ਹੁੰਦੀ ਆ। ਸੋ ਉਹ ਪ੍ਰੋਟੈਕਸ਼ਨ ਸਰਕਾਰ ਦੇ ਵੱਲੋਂ ਇਟਸ ਇਨ ਅ ਸਟੈਂਡਰਡਾਈਜ਼ਡ ਫੋਰਮ, ਉਹਨੂੰ ਹਮੇਸ਼ਾ ਉਹਦਾ ਪਾਲਣ ਕਰਨਾ ਚਾਹੀਦਾ ਹੈ। ਯੂ ਸ਼ੁਡ ਆਲਵੇਜ਼ ਯੂਟੀਲਾਈਜ਼ ਇਟ। ਉਹ ਤੋਂ ਇਲਾਵਾ it's the Tyrian warranty ਇੱਥੇ ਓਨਟਾਰੀਓ 'ਚ ਉਹ ਬਿਲਡਰ ਪਰਚੇਸਿਸ 'ਚ ਤੁਹਾਨੂੰ ਕਵਰ ਕਰਦੀ ਆ, ਰਾਈਟ? ਸੋ ਉਦੋਂ again it covers you for any damages and delay builder ਦੇ। ਸੋ ਉਹ clauses ਵੀ ਬਹੁਤ ਇੰਪੋਰਟੈਂਟ ਹੁੰਦੇ ਕਿਉਂਕਿ ਅੱਜ ਕੱਲ੍ਹ ਬਿਲਡਰਸ ਦੇ ਜਿਹੜੇ delays ਆ ਉਹ ਇੰਨੇ ਆ ਕਿ many times the Tyrian warranty ਉਹ ਤੁਹਾਨੂੰ ਅਫੋਰਡ ਕਰ ਦਿੰਦੀ ਉਹ ਬਿਲਟੀ ਕਿ ਤੁਸੀਂ contract ਲੀਵ ਕਰ ਸਕਦੇ ਹੋ। ਸੋ right now that's also very helpful to many people ਕਿਉਂਕਿ ਉਹਨਾਂ ਨੇ ਜਦੋਂ contract sign ਕੀਤੇ ਸੀਗੇ 3-4 ਸਾਲ ਪਹਿਲਾਂ ਘਰਾਂ ਦੀ ਪ੍ਰਾਈਸ ਕੁਝ ਹੋਰ ਸੀਗੀ, ਅੱਜ ਕੁਝ ਹੋ ਰਿਹਾ ਤੇ ਉਹਨਾਂ ਦੀ mortgages ਉਹ ਨਹੀਂ ਹੋ ਰਹੀਆਂ। So Tyrian warranty protects them in many cases there too.
ਤੇ ਜਦੋਂ ਰਿਸੈਸ਼ਨ ਤੋਂ ਪਹਿਲਾਂ ਕਾਫੀ ਸਾਰੇ ਬਾਇਰ ਸੀ ਜਿਨ੍ਹਾਂ ਨੇ ਉਮੀਦ ਨਹੀਂ ਕੀਤੀ ਸੀ ਕਿ ਨਾ ਇੰਟਰਸਟ ਰੇਟ ਹਾਈ ਜਾਏਗਾ, ਬਟ ਉਹਨਾਂ ਨੇ 2-2 3 ਘਰ ਪਰਚੇਸ ਕਰ ਲਏ ਸੀਗੇ। ਸੋ ਉਹਨਾਂ ਲਈ ਕੀ ਆਪਸ਼ਨ ਬਚਦੇ ਆ ਹੁਣ ਸਾਡੇ? ਉਹਨਾਂ ਲਈ it's hard. It's situation ਤੇ ਆ, right? It depends on each situation. ਜੇ ਉਹਨਾਂ ਨੇ ਬਿਲਡਰਾਂ ਨਾਲ contract ਕੀਤੇ ਹੋਏ ਆ, then you have to see ਕਿ if they can assign those purchases away, ਜੇ ਤਾਂ assign ਕਰ ਸਕਦੇ ਕਿਤੇ ਹੋਰ, then ਤਾਂ ਉਮੀਦ ਹੈਗੀ ਆ they ਬਚ ਜਾਣਗੇ, right, from those deals. But ਜਿੱਥੇ assign ਨਹੀਂ ਕਰ ਸਕਦੇ and builder ਉਹਨਾਂ ਨੂੰ they want to hold it against them, it's going to be very problematic. ਕਿਉਂਕਿ ਦੇਖੋ ਜੇ ਉਹ ਕਾਰ ਨਹੀਂ ਖਰੀਦ ਸਕਦੇ ਤੇ ਬਿਲਡਰ ਕਿਸੇ ਹੋਰ ਨੂੰ ਵੇਚ ਦਿੰਦਾ ਆ, right? Now ਜਿਹੜਾ ਪ੍ਰਾਈਸ 'ਚ ਡਿਫਰੈਂਸ ਸੀਗਾ, ਰਾਈਟ, ਲੈਟਸ ਸੇ ਬਿਲਡਰ ਹੁਣ ਅੱਜ ਦੀ ਮਾਰਕੀਟ 'ਚ ਵੇਚਦਾ, ਘੱਟ ਵੇਚਦਾ ਆ, ਉਹਨਾਂ ਨੇ 2-3 ਸਾਲ ਪਹਿਲਾਂ ਬੁੱਕ ਕੀਤਾ ਸੀ, ਉਦੋਂ ਪ੍ਰਾਈਸ ਹਾਈ ਸੀਗੀ, ਰਾਈਟ, ਦੈਨ ਦੀ ਪ੍ਰੋਬਲਮ ਇਜ਼ ਗੋਇੰ ਟੂ ਬੀ ਦੈਟ ਦ ਬਿਲਡਰ ਇਜ਼ ਗੋਇੰ ਟੂ ਸੂ them for the difference, ਰਾਈਟ? ਹੁਣ ਬਿਲਡਰ ਕੀ ਉਹਨਾਂ ਦੇ ਪਿੱਛੇ ਆਉਂਦੇ ਉਹ ਡਿਫਰੈਂਸ ਲਈ, ਇਹ ਹਰ ਬਿਲਡਰ ਤੇ ਅਗੇਨ ਡਿਪੈਂਡੈਂਟ ਆ ਕਿ ਉਹਨਾਂ 'ਚ ਉਹ ਲਾਸ ਕਿੰਨਾ ਸੀਗਾ, ਕੀ ਸੀਗਾ ਵੀ, ਤੇ ਕੀ ਉਹਨਾਂ 'ਚ ਉਹ ਲੜਨ ਦੀ do they desire ਹੈਗੀ ਆ ਕਿ ਨਹੀਂ। ਲਾਈਕ ਜਿਵੇਂ ਤੁਸੀਂ ਗੱਲ ਕੀਤੀ ਕਿ ਬਿਲਡਰ ਆ ਜਿਹੜਾ ਸੀ ਉਹ ਕਰ ਸਕਦਾ ਅਗਰ ਜਿਹੜਾ ਬਾਇਰ ਸੀਗਾ ਉਹ ਆਪਣਾ ਘਰ ਨਹੀਂ ਲੈਂਦਾ, ਤਾਂ ਫਿਰ ਗੱਲ ਉੱਥੇ ਹੈਗੀ ਕਿ ਕੈਨੇਡਾ ਦੇ ਕਾਨੂੰਨ ਇੱਦਾਂ ਦੇ ਬਾਇਰਸ ਲਈ ਜਿਹੜੇ ਕਿ ਉਹ ਘਰ ਨੂੰ ਅਫੋਰਡ ਨਹੀਂ ਕਰ ਸਕਦੇ, ਬਟ ਉਹ ਘਰ ਬਿਲਡਰ ਨੇ ਅੱਗੇ ਕਿਸੇ ਨੂੰ ਸੈਲ ਕਰਤਾ, ਬਿਲਡਰ ਨੂੰ ਲਾਸ ਹੋਇਆ, ਤਾਂ ਉਹ ਜਿਹੜਾ ਬਾਇਰ ਸੀ ਉਹ ਤੋਂ ਬਚਣ ਦੇ ਲਈ ਸੀ, ਉਹ ਤੋਂ ਬਚਣ ਲਈ ਉਹਦੇ ਕੋਈ ਕਾਨੂੰਨ ਹੈ? ਵੈਲ ਕਾਨੂੰਨ ਇਸ ਚੀਜ਼ ਤੋਂ ਥੋੜ੍ਹਾ ਪਰੇ ਰਹਿੰਦਾ ਆ ਕਿਉਂਕਿ ਇਹ ਹੈਗੀ ਆ ਕੰਟਰੈਕਟ law, right? So ਕਾਨੂੰਨ ਹਮੇਸ਼ਾ ਕਹਿੰਦਾ ਕਿ ਜਿਹੜੇ ਪ੍ਰਾਈਵੇਟ ਸਿਟੀਜ਼ਨਸ ਆ ਉਹਨਾਂ ਨੂੰ ਇੰਨੀ ਤਾਂ ਫਰੀडम, ਇੰਨੀ ਖੁੱਲ੍ਹ ਤਾਂ ਹੋਣੀ ਚਾਹੀਦੀ ਹੈ ਕਿ ਉਹ ਆਪਸ 'ਚ ਖੁੱਲ੍ਹ ਕੇ ਕੰਟਰੈਕਟ ਕਰ ਸਕਦੇ ਆ, ਆਪਣੇ ਟਰਮਾਂ 'ਤੇ ਕੰਟਰੈਕਟ ਕਰ ਸਕਦੇ ਆ, ਰਾਈਟ? ਸੋ ਕਾਨੂੰਨ ਤੇ ਕੋਰਟਸ ਇਸ ਚੀਜ਼ ਤੋਂ ਕਾਫੀ ਰਿਲੈਕਟੈਂਟ ਰਹਿੰਦੇ ਆ ਕਿ ਜਦੋਂ ਤੁਹਾਡਾ ਕੰਟਰੈਕਚੁਅਲ ਡਿਸਪਿਊਟ ਹੁੰਦਾ ਹੈ ਉਹ ਆ ਕੇ ਤੁਹਾਡਾ ਕੰਟਰੈਕਟ ਚੇਂਜ ਨਹੀਂ ਕਰਦੇ, ਉਹ ਆ ਕੇ ਤੁਹਾਡਾ ਕੰਟਰੈਕਟ 'ਚ ਟਰਮਾਂ ਨਹੀਂ ਐਡ ਕਰਦੇ। ਸੋ ਉਹ that's a big deal. Again, it's in every democracy, right? So ਉਹ ਪ੍ਰੋਬਲਮ ਇਹ ਆ ਜਾਂਦੀ ਆ ਕਿ ਅਗੇਨ ਜੇ ਤੁਸੀਂ ਉਹੀ ਕੰਟਰੈਕਟ ਤੋਂ ਬਚਣਾ ਆ ਜਿਹਨੂੰ ਤੁਸੀਂ ਸਾਈਨ ਕੀਤਾ ਸੀਗਾ, ਜਿਹਨੂੰ ਤੁਸੀਂ ਮੰਨੇ ਸੀਗੇ, right? That's very problematic. You're admitting to the breach in essence, right? ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਹਾਂ ਮੈਂ ਤਾਂ ਸਾਈਨ ਕੀਤਾ ਸੀਗਾ, ਮੈਂ ਮੰਨਿਆ ਸੀਗਾ, ਪਰ ਮੈਨੂੰ ਹੁਣ ਇਸ ਚੀਜ਼ ਤੋਂ ਕੱਢੋ ਬਾਹਰ, ਮੈਂ ਨਹੀਂ ਕਰਨਾ, right? So that's very problematic. So ਜੇ ਇਸ ਚੀਜ਼ ਦਾ ਅਸੀਂ ਪਾਲਣ ਨਾ ਕਰੀਏ ਕੰਟਰੈਕਟ ਲਾਅ ਦਾ, then we really have nothing in private society, right? ਇਹ 'ਚ ਫਿਰ ਤਾਂ ਕੁਛ ਕਿਸੇ ਵੀ ਚੀਜ਼ 'ਚ ਕੋਈ ਵਜ਼ਨ ਨਹੀਂ ਹੈਗਾ, right? Nothing means anything. The receipt in your hand means nothing ਜਦ ਤੁਸੀਂ ਕਿਸੇ ਚੀਜ਼ ਨੂੰ ਖਰੀਦਦੇ ਹੋ। ਤੁਸੀਂ ਸਟਾਰਟਿੰਗ ਦੇ ਵਿੱਚ ਪ੍ਰਾਈਵੇਟ ਲੈਂਡਿੰਗ ਦੀ ਗੱਲ ਕੀਤੀ ਸੀ, ਵਾਟਸ ਦੈਟ ਐਂਡ ਹਾਊ ਇਟਸ ਵਰਕ? ਸੋ ਪ੍ਰਾਈਵੇਟ ਲੈਂਡਿੰਗ ਹੁੰਦੀ ਆ ਜਿਸ ਤਰ੍ਹਾਂ ਬੈਂਕ ਕਿਸੇ ਨੂੰ ਮੋਰਗੇਜ ਦਿੰਦਾ ਆ ਘਰ ਲੈਣ ਦੀ, ਉਸ ਤਰੀਕੇ ਨਾਲ ਤੁਸੀਂ ਵੀ ਕਿਸੇ ਨੂੰ ਮੋਰਗੇਜ ਐਜ਼ ਅ ਪ੍ਰਾਈਵੇਟ ਐਂਟੀਟੀ, ਪ੍ਰਾਈਵੇਟ ਸਿਟੀਜ਼ਨ ਜਾਂ ਐਜ਼ ਅ ਕੋਰਪੋਰੇਸ਼ਨ, ਆਪਣੀ ਕੋਰਪੋਰੇਸ਼ਨ ਕਿਸੇ ਨੂੰ ਲੋਨ ਦੇ ਸਕਦੇ ਹੋ ਘਰ ਲੈਣ ਲਈ, ਰਾਈਟ? ਸੋ ਬੈਂਕ ਦੀ ਜਿੱਦਾਂ ਘਰ ਦੇ ਟਾਈਟਲ ਤੇ ਮੋਰਗੇਜ ਚੜ੍ਹਦੀ ਆ, ਉਸੇ ਤਰੀਕੇ ਨਾਲ ਤੁਹਾਡੀ ਚੜ੍ਹਦੀ ਆ, ਰਾਈਟ? ਨਾ ਤੁਹਾਡੀ ਮੋਰਗੇਜ ਪਹਿਲੇ ਪੋਜੀਸ਼ਨ 'ਚ ਹੋ ਸਕਦੀ ਹੈ, ਦੂਜੇ 'ਚ ਹੋ ਸਕਦੀ ਹੈ। ਇਹਦਾ ਮਤਲਬ ਇਹ ਹੁੰਦਾ ਆ ਕਿ ਪਹਿਲੀ ਪ੍ਰਾਇਓਰਟੀ ਕਿਹਦੀ ਆ, ਕਿਹੜੇ ਲੈਂਡਰ ਦੀ ਆ? ਪ੍ਰਾਇਓਰਟੀ ਇਸ ਲਈ ਅਸੀਂ ਦੇਖਦੇ ਹਾਂ ਕਿਉਂਕਿ ਜਿਹੜੇ ਲੈਂਡਰ ਨੇ ਪਹਿਲਾਂ ਪੈਸੇ ਦਿੱਤੇ ਹੁੰਦੇ ਆ ਉਹਨੂੰ ਅਸੀਂ ਮੰਨਦੇ ਹਾਂ ਕਿ ਉਹਦਾ ਹੱਕ ਪਹਿਲਾਂ ਆ, ਰਾਈਟ? ਜਿਹਨੇ ਬਾਅਦ 'ਚ ਪੈਸੇ ਦਿੱਤੇ ਉਹਦਾ ਹੱਕ ਬਾਅਦ 'ਚ ਆਇਆ, ਰਾਈਟ? ਇਟ ਜਸਟ ਮੇਕ ਸੈਂਸ ਦੈਟ ਵੇ। ਸੋ ਜਿਹੜੇ ਲੈਂਡਰ ਨੇ ਪੈਸੇ ਦਿੱਤੇ ਹੁੰਦੇ ਆ ਉਹਦੀ ਇੰਟਰਸਟ, ਉਹਦੀ ਮੋਰਗੇਜ ਘਰ ਤੇ ਚੜ੍ਹਦੀ ਆ ਐਂਡ ਉਹਦਾ ਹੱਕ ਬਣਦਾ ਆ ਇੱਕ ਤਰ੍ਹਾਂ ਦਾ ਇੰਟਰਸਟ ਉਹ ਘਰ ਦੇ ਉੱਤੇ। not a possessory right necessarily. ਉਹ possessory right ਮਤਲਬ ਹੁੰਦਾ ਆ ਕਿ ਉਹਦੇ ਤੇ ਰਹਿਣ ਦਾ ਹੱਕ ਜਾਂ ਉਹਨੂੰ ਹੋਲਡ ਕਰਨ ਦਾ ਹੱਕ, ਉਹ necessarily ਨਹੀਂ ਹੁੰਦਾ, ਬਟ ਇੱਕ ਤਰੀਕੇ ਦਾ ਇੱਕ ਇੰਟਰਸਟ ਹੁੰਦਾ ਟਾਈਟਲ ਤੇ ਜੋ ਇੱਕ ਫਾਈਨੈਂਸ਼ੀਅਲ ਇੰਟਰਸਟ ਆ। ਸੋ ਤੁਸੀਂ ਉਸ ਘਰ ਦਾ ਇੱਕ ਬਹੁਤ ਇੱਕ ਬਹੁਤ ਵੱਡਾ ਪੋਰਸ਼ਨ ਜਾਂ ਛੋਟਾ ਪੋਰਸ਼ਨ ਐਕੁਇਟੀ ਦਾ ਤੁਹਾਡਾ ਆ। ਨਾਓ ਉਸ ਤੋਂ ਬਾਅਦ ਜਿਹੜੇ ਬੋਰੋਅਰ ਆ ਉਹ ਤੁਹਾਨੂੰ ਇੰਟਰਸਟ ਪੇ ਕਰਦੇ ਆ ਜਾਂ ਪ੍ਰਿੰਸੀਪਲ ਪੇ ਕਰਦੇ ਆ ਤੁਹਾਡੀ ਮੋਰਗੇਜ ਤੇ, ਰਾਈਟ? ਜੇ ਇੰਟਰਸਟ ਪੇ ਕਰਦੇ ਆ ਦੈਨ ਤੁਹਾਡੀ ਮੋਰਗੇਜ ਦਾ ਪ੍ਰਿੰਸੀਪਲ ਉਹੀ ਆ, ਰਾਈਟ? ਉੱਦਾਂ ਹੀ ਰਹਿਣਾ। ਜੇ ਉਹਨਾਂ ਨੇ ਓਬਵੀਅਸਲੀ ਪ੍ਰਿੰਸੀਪਲ ਤੇ ਇੰਟਰਸਟ ਪੇ ਕਰਨਾ, ਤੁਹਾਡੀ ਪ੍ਰਿੰਸੀਪਲ ਘੱਟਦੀ ਜਾਣੀ ਆ। ਨਾਓ ਐਟ ਦੀ ਐਂਡ ਆਫ ਦ ਡੇ ਕਿਸੇ ਨਾ ਕਿਸੇ ਤਰੀਕੇ ਨਾਲ ਤੁਹਾਡਾ ਪ੍ਰਿੰਸੀਪਲ ਪਲੱਸ ਇੰਟਰਸਟ ਪੇ ਕੀਤਾ ਜਾਊਗਾ, ਰਾਈਟ? ਸੋ ਤਦ ਤੱਕ ਉਹ ਤੁਹਾਡੀ ਇਨਵੈਸਟਮੈਂਟ ਆ, ਰਾਈਟ? ਦੈਟਸ ਇਟ ਰੀਅਲੀ। ਨਾਓ
ਅਗੇਨ ਇਹ 'ਚ ਜਿਹੜੇ ਤੁਹਾਨੂੰ ਜਿਹੜੇ ਲਾਸ ਹੋ ਸਕਦੇ ਆ ਉਹ ਇੱਦਾਂ ਹੀ ਹੋ ਸਕਦੇ ਕਿ ਜੇ ਤੁਹਾਡਾ ਜਿਹੜਾ ਉਹ ਇੰਟਰਸਟ ਆ ਉਹ ਸਿਕਿਉਰਿਟੀ ਨਾਲੋਂ ਵੱਧ ਹੋ ਜਾਵੇ ਰਾਈਟ ਕਿਉਂਕਿ ਹੁਣ ਜੇ ਤੁਹਾਨੂੰ ਪੇਮੈਂਟਾਂ ਨਹੀਂ ਆਈਆਂ ਸਿਕਿਉਰਿਟੀ ਵੇਚ ਕੇ ਵੀ ਤੁਹਾਡਾ ਪੂਰਾ ਇੰਟਰਸਟ ਨਹੀਂ ਤੁਹਾਨੂੰ ਮਿਲਣਾ ਸੋ ਦੈਟਸ ਦ ਪ੍ਰੋਬਲਮ ਬਟ that's why you always have to be careful ਕਿ ਤੁਹਾਡਾ ਇੰਟਰਸਟ ਹਮੇਸ਼ਾ ਸਿਕਿਉਰਿਟੀ ਨਾਲੋਂ ਘੱਟ ਹੋਵੇ ਤਾਂ ਕਿ ਕੱਲ੍ਹ ਨੂੰ ਜੇ ਸਿਕਿਉਰਿਟੀ ਤੁਹਾਨੂੰ ਵੇਚਣੀ ਵੀ ਪਵੇ ਤੁਹਾਡੇ ਕੋਲ ਮੋਰ ਦੈਨ ਇਨਫ ਪੈਸੇ ਆ ਆਪਣੀ ਇਨਵੈਸਟਮੈਂਟ ਕਵਰ ਕਰਨ ਲਈ ਓਕੇ ਤੇ ਜਿਵੇਂ ਇਸ ਸਮੇਂ ਇੰਟਰਸਟ ਰੇਟ ਬੈਂਕ ਦਾ ਇੰਟਰਸਟ ਰੇਟ ਜਿਹੜਾ ਮੌਰਗੇਜ ਦਾ ਇੰਟਰਸਟ ਰੇਟ ਕਾਫੀ ਹਾਈ ਚੱਲ ਰਿਹਾ ਕਿ ਬੈਸਟ ਆਪਸ਼ਨ ਹੈ ਇਹ ਪ੍ਰਾਈਵੇਟ ਲੈਂਡਿੰਗ Well, again, you have to see ਕਿ ਘਰ 'ਚ ਵੈਲਿਊ ਕਿੰਨੀ ਹੈਗੀ ਆ ਰਾਈਟ ਜੇ ਬੈਂਕ ਦੀ ਪਹਿਲੀ ਘਰ ਤੇ ਇੱਕ ਪਹਿਲੀ ਮੋਰਗੇਜ ਹੈਗੀ ਆ then let's say ਘਰ ਦੀ ਵੈਲਿਊ ਤਾਂ ਬੈਂਕ ਦੀ ਮੋਰਗੇਜ 30% ਆ ਨਾ ਤੁਸੀਂ ਹੁਣ 20% ਹੋਰ ਇਨਕੰਬਰ ਕਰਤੀ ਮਤਲਬ ਘਰ ਦੀ ਵੈਲਿਊ ਦਾ 20% ਹੋਰ ਲੈ ਲਿਆ ਉਹਨਾਂ ਨੂੰ ਮੋਰਗੇਜ ਦੇ ਕੇ now you're at 50% ਘਰ ਦੀ ਵੈਲਿਊ ਤੇ that's very safe very safe right ਕਿਉਂਕਿ ਹੁਣ ਘਰ ਦੀ ਵੈਲਿਊ ਜੇ 50% ਗਿਰਦੀ ਵੀ ਆ ਜਿੰਨੀ ਨਹੀਂ ਗਿਰਨੀ ਪਰ let's say ਗਿਰਦੀ ਵੀ ਆ ਤਦ ਵੀ ਤੁਹਾਡੇ ਕੋਲ ਨਫ ਘਰ 'ਚ ਵੈਲਿਊ ਹੈਗੀ ਆ ਕਿ ਤੁਸੀਂ ਘਰ ਨੂੰ ਵੇਚ ਕੇ ਆਪਣਾ ਇੰਟਰਸਟ ਕਵਰ ਕਰ ਸਕਦੇ ਹੋ ਤੇ ਆਬਵੀਅਸਲੀ ਪਹਿਲੇ ਲੈਂਡਰ ਦਾ ਤਾਂ ਤੁਹਾਨੂੰ ਕਵਰ ਕਰਨਾ ਹੀ ਪਊਗਾ ਰਾਈਟ ਬਟ ਪ੍ਰੋਬਲਮ ਉੱਥੇ ਆ ਜਾਂਦੀ ਹੈ ਜਦੋਂ ਤੁਹਾਡਾ ਇੰਟਰਸਟ ਅਗੇਨ ਗੈਟਸ ਵੈਰੀ ਹਾਈ ਲੈਟਸ ਸੇ ਤੁਸੀਂ 85% ਤੱਕ ਆ ਜਾਂਦੇ ਹੋ 90% ਤੱਕ ਆ ਜਾਂਦੇ ਹੋ ਉਦੋਂ ਤੁਹਾਨੂੰ ਇਹ ਚਿੰਤਾ ਹੋ ਜਾਂਦੀ ਹੈ ਕਿ ਘਰ ਦੀ ਵੈਲਿਊ ਜੇ 10% ਵੀ ਥੱਲੇ ਆਈ ਦੈਨ ਘਰ ਨੂੰ ਜੇ ਸਾਨੂੰ ਵੇਚਣਾ ਵੀ ਪਿਆ ਵੀ ਡੋਂਟ ਹੈਵ ਇਨਫ ਮੇਬੀ money to cover ourselves ਕਿਉਂਕਿ ਫਿਰ ਰੀਅਲ ਏਸਟੇਟ ਫੀਸ ਐਂਡ ਕਮਿਸ਼ਨ ਉਹ ਸਾਰੀ ਚੀਜ਼ਾਂ ਵੀ ਆਉਂਦੀਆਂ ਵਿੱਚ ਲਾਇਰਸ ਦਾ ਖਰਚਾ ਸੋ ਯੂ ਹੈਵ ਟੂ ਬੀ ਕੇਅਰਫੁਲ ਕਿ ਤੁਸੀਂ ਜਦੋਂ ਪ੍ਰਾਈਵੇਟ ਮੋਰਗੇਜ ਦੇ ਰਹੇ ਹੋ ਤੇ ਤੁਸੀਂ ਘਰ ਦਾ ਇੰਨੀ ਐਕੁਇਟੀ ਨਹੀਂ ਖਾ ਰਹੇ ਕਿ ਕੱਲ ਨੂੰ ਤੁਹਾਡੇ ਲਈ ਉਹ ਅਨਸੇਫ ਬਣ ਜਾਵੇ ਜੀ ਤੇਜਵੀਰ ਜੀ ਜਾਣ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋਗੇ Well, ਮੈਂ ਨਾ ਕਹਿਣਾ ਚਾਹੂੰਗਾ ਕਿ ਰੀਅਲ ਏਸਟੇਟ ਇਨਵੈਸਟਮੈਂਟਸ ਤੁਹਾਡੇ ਲਾਈਫ ਦੇ ਮੋਸਟ ਲਾਈਕਲੀ ਸਭ ਤੋਂ ਵੱਡੇ ਇਨਵੈਸਟਮੈਂਟਸ ਹੋਣਗੇ ਸੋ ਪਲੀਜ਼ ਪ੍ਰੋਫੈਸ਼ਨਲਸ ਦੀ ਸਲਾਹ ਨਾਲ ਕੋਈ ਵੀ ਇੱਥੇ ਕਦਮ ਚੁੱਕਿਓ ਸੋ ਸਾਡਾ ਆਫਿਸ ਤੁਹਾਡੀ ਮਦਦ ਲਈ we're always available you can contact us at 905-858-6768 ਤੇ ਮੇਰਾ ਪਰਸਨਲ ਨੰਬਰ ਹੈਗਾ ਆ 647-300-7875 ਅਗੇਨ ਸਾਰੇ ਦਰਸ਼ਕਾਂ ਨੂੰ ਥੈਂਕ ਯੂ ਸੋ ਮਚ ਸਤਿ ਸ਼੍ਰੀ ਅਕਾਲ ਨਮਸਤੇ ਆਦਾਬ ਥੈਂਕ ਯੂ ਤੇਜਵੀਰ ਜੀ ਸਾਡੇ ਨਾਲ ਜੁੜਨ ਦੇ ਲਈ ਥੈਂਕ ਯੂ ਮਨਪ੍ਰੀਤ ਜੀ ਸੋ ਦੋਸਤੋ ਇਹ ਸੀਗਾ ਸਾਡਾ ਅੱਜ ਦਾ ਪ੍ਰੋਗਰਾਮ ਕੈਨੇਡਾ ਦੇ ਕਾਨੂੰਨ ਅਗਰ ਬਿਮ ਲਾਅ ਤੋਂ ਤੁਸੀਂ ਤੇਜਵੀਰ ਬਿਮ ਜੀ ਦੇ ਸੇਵਾਵਾਂ ਲੈਣਾ ਚਾਹੁੰਦੇ ਹੋ ਤੁਸੀਂ ਉਹਨਾਂ ਨੂੰ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ ਤੁਸੀਂ ਬਣੇ ਰਹੋ ਹਮਦਰਦ ਟੀਵੀ ਦੇ ਨਾਲ ਮੈਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ